ਅਸੀਂ ਪਿੰਡ ਚ ਮੜਕ ਨਾਲ ਰਹਿਣਾ ਕੁੱਲੀ ਚ ਭਾਵੇਂ ਕੱਖ ਨਾ ਰਵੇ ਕੁੱਲੀ ਚ ਭਾਵੇਂ ਕੱਖ ਨਾ ਰਵੇ ਪੰਜਾਬੀ ਗੀਤ ਸੰਗੀਤ ਦਾ ਕੋਈ ਸਾਨੀ ਨਹੀਂ ਕਿਉਂਕਿ ਗੋਰੇ ਵੀ ਸਾਡੇ ਸੰਗੀਤ 'ਤੇ ਨੱਚਦੇ ਆ ਸਾਡੇ ਸੰਗੀਤ ਦੀ ਦਾਤ ਦਿੰਦੇ ਆ ਸਾਨੂੰ ਵੇਖਦੇ ਆ ਜਦੋਂ ਅਸੀਂ ਰੋਗ ਨਹੀਂ ਕਿਸੇ ਦਾ ਸਹਿਣਾ ਰੋਗ ਨਹੀਂ ਕਿਸੇ ਦਾ ਸਹਿਣਾ ਕੁੱਲੀ 'ਚ ਭਾਵੇਂ ਕੱਖ ਨਾ ਰਵੇ ਕੁੱਲੀ 'ਚ ਭਾਵੇਂ ਕੱਖ ਨਾ ਰਵੇ ਅਸੀਂ ਪਿੰਡ 'ਚ ਮੜਕ ਨਾਲ ਰਹਿਣਾ ਅਸੀਂ ਇੱਕ ਗਾਣਾ ਸ਼ੂਟ ਕਰ ਰਹੇ ਸੀਗੇ ਉਹ ਉੱਥੇ ਗਾਣਾ ਸ਼ੂਟ ਕਰ ਰਹੇ ਅਤੇ ਜਿਹੜੇ ਅਸੀਂ ਟਰੱਕਾਂ ਦੇ ਯਾਰਡ 'ਚ ਗਾਣਾ ਸ਼ੂਟ ਕਰ ਰਹੇ ਹਾਂ ਅਤੇ ਗਾਣਾ ਚੱਲ ਰਿਹਾ ਉਹ ਯਾਰਡ ਦੇ ਵਿੱਚ ਇੱਕ ਗੋਰਾ ਕੰਮ ਕਰ ਰਿਹਾ ਉਹ ਗੋਰਾ ਸਾਡੇ ਨਾਲ ਪੂਰਾ ਦਿਨ ਮੰਤਰ ਮੁਗਧ ਹੋਇਆ ਨੱਚਦਾ ਰਿਹਾ ਇਹ ਪੰਜਾਬੀ ਸੰਗੀਤ ਆ ਅਸੀਂ ਬੜੇ ਚਿਰਾਂ ਤੋਂ ਗੁੱਸੇ ਸਾਂ ਨਿੱਕੀ ਜਿਹੀ ਗੱਲ ਤੋਂ ਰੁੱਸੇ ਸਾਂ ਮੇਰੇ ਯਾਰ ਬੁਲਾ ਕੇ ਕੱਲ ਕਿਹਾ ਮੈਨੂੰ ਮਾਫ ਕਰੀ ਜੋ ਹੋ ਗਿਆ ਇੱਥੋਂ ਕਲਚਰ ਅਸੀਂ ਲੈ ਕੇ ਜਾਂਦੇ ਹਾਂ ਉੱਥੇ ਜਾ ਕੇ ਸਾਨੂੰ ਪਿਆਰ ਮਿਲਦਾ ਕਲਚਰ ਸੇਮ ਜਿਹਾ ਹੀ ਆ ਪਰ ਉੱਥੇ ਲੋਕ ਜਿਹੜੇ ਹੈਗੇ ਆ ਥੋੜ੍ਹਾ ਜਿਹਾ ਡਿਸਿਪਲਿਨ ਨਾਲ ਸੁਣਦੇ ਆ ਇੱਥੇ ਥੋੜ੍ਹਾ ਜਿਹਾ ਆਪਣੇ ਆਨੰਦ ਨਾਲ ਸੁਣਦੇ ਆ ਜੀ ਨਮਸਕਾਰ ਜੀ ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਅਤੇ ਤੁਸੀਂ ਦੇਖ ਰਹੇ ਹੋ ਪੰਜਾਬ ਡਾਇਰੀ ਅਸੀਂ ਬੜੇ ਚਿਰਾਂ ਤੋਂ ਗੁੱਸੇ ਸਾਂ ਨਿੱਕੀ ਜਿਹੀ ਗੱਲ ਤੋਂ ਰੁੱਸੇ ਸਾਂ ਮੇਰੇ ਯਾਰ ਬੁਲਾ ਕੇ ਕੱਲ ਕਿਹਾ ਮੈਨੂੰ ਮਾਫ ਕਰੀ ਜੋ ਹੋ ਗਿਆ ਮੇਰੇ ਸੋਹਣਿਆ ਸੱਜਣਾ ਨਾਲ ਸਹੀਓ ਕੱਲ ਰਾਜੀ ਨਾਮਾ ਹੋ ਗਿਆ ਅਸੀਂ ਬੜੇ ਚਿਰਾਂ ਤੋਂ ਗੁੱਸੇ ਸਾਂ ਅਸੀਂ ਪਿੰਡ 'ਚ ਮੜਕ ਨਾਲ ਰਹਿਣਾ ਕੁੱਲੀ 'ਚ ਭਾਵੇਂ ਕੱਖ ਨਾ ਰਵੇ ਕੁੱਲੀ 'ਚ ਭਾਵੇਂ ਕੱਖ ਨਾ ਰਵੇ ਅਸੀਂ ਰੋਗ ਨਹੀਂ ਕਿਸੇ ਦਾ ਸਹਿਣਾ ਰੋਗ ਨਹੀਂ ਕਿਸੇ ਦਾ ਸਹਿਣਾ ਕੁੱਲੀ 'ਚ ਭਾਵੇਂ ਕੱਖ ਨਾ ਰਵੇ ਅਸੀਂ ਪਿੰਡ 'ਚ ਮੜਕ ਨਾਲ ਰਹਿਣਾ ਆਪਣੀ ਕਮਾਉਂਦੇ ਆ ਤੇ ਆਪਣੇ ਹੀ ਖਾਂਦੇ ਆ ਅਸੀਂ ਕਿਹੜਾ ਕਿਸੇ ਉਧਾਰ ਲੈਣ ਜਾਂਦੇ ਆ ਅਸੀਂ ਕਿਹੜਾ ਕਿਸੇ ਤੋਂ ਉਧਾਰ ਲੈਣ ਜਾਂਦੇ ਆ ਅਸੀਂ ਕਿਸੇ ਤੋਂ ਨਹੀਂ ਹੋ ਕੁਝ ਲੈਣਾ ਕੁੱਲੀ 'ਚ ਭਾਵੇਂ ਕੱਖ ਨਾ ਰਵੇ ਕੁੱਲੀ 'ਚ ਭਾਵੇਂ ਕੱਖ ਨਾ ਰਵੇ ਅਸੀਂ ਪਿੰਡ 'ਚ ਮੜਕ ਨਾਲ ਰਹਿਣਾ ਹੱਸ ਕੇ ਬੁਲਾਓਗੇ ਤੇ ਹੱਸ ਕੇ ਬੁਲਾਵਾਂਗੇ ਕੰਨੀ ਕਤਰਾ ਪਾਸਾ ਵੱਟ ਜਾਵਾਂਗੇ ਕੰਨੀ ਕਤਰਾਂਗੇ ਤੇ ਪਾਸਾ ਵੱਟ ਜਾਵਾਂਗੇ ਥੱਲੇ ਲੱਗ ਕੇ ਕਿਸੇ ਦੇ ਨਹੀਂ ਰਹਿਣਾ ਕੁੱਲੀ 'ਚ ਭਾਵੇਂ ਕੱਖ ਨਾ ਰਵੇ
ਅਸੀਂ ਪਿੰਡ ਚ ਮੜਕ ਨਾਲ ਰਹਿਣਾ ਹੋਵੇਗਾ ਅਮੀਰ ਕੋਈ ਸਾਨੂੰ ਕਦੀ ਕਾਣੇ ਸਾਨੂੰ ਤੇ ਬਸ ਸਾਡੀ ਚੌਪੜੀ ਤੇ ਮਾਣੇ ਸਾਨੂੰ ਤੇ ਬਸ ਸਾਡੀ ਚੌਪੜੀ ਤੇ ਮਾਣੇ ਸਾਡੀ ਅਣਖ ਹੀ ਯਾਰੋ ਸਾਡਾ ਗਹਿਣਾ ਸਾਡੀ ਅਣਖ ਹੀ ਯਾਰੋ ਸਾਡਾ ਗਹਿਣਾ ਭੁੱਲੀ ਚ ਭਾਵੇਂ ਕੱਖ ਨਾ ਰਵੇ ਭੁੱਲੀ ਚ ਭਾਵੇਂ ਕੱਖ ਨਾ ਰਵੇ ਅਸੀਂ ਪਿੰਡ ਚ ਮੜਕ ਨਾਲ ਰਹਿਣਾ ਅਸੀਂ ਨਹੀਂ ਉਹ ਕੋਠੀਆਂ ਤੇ ਕਾਰਾਂ ਨੂੰ ਸਿਆਣ ਦੇ ਹਾਕਿਆਂ ਦੇ ਵਿੱਚ ਵੀ ਹਾਂ ਖੁਸ਼ ਰਹਿਣਾ ਜਾਣ ਦੇ ਫਾਕਿਆਂ ਦੇ ਵਿੱਚ ਵੀ ਹਾਂ ਖੁਸ਼ ਰਹਿਣਾ ਜਾਣ ਦੇ ਰਾਸ ਆ ਗਿਆ ਸਦਰ ਦਾ ਕਹਿਣਾ ਰਾਸ ਆ ਗਿਆ ਰਾਸ ਆ ਗਿਆ ਸਦਰ ਦਾ ਕਹਿਣਾ ਭੁੱਲੀ ਚ ਭਾਵੇਂ ਕੱਖ ਨਾ ਰਵੇ ਭੁੱਲੀ ਚ ਭਾਵੇਂ ਕੱਖ ਨਾ ਰਵੇ ਅਸੀਂ ਪਿੰਡ ਚ ਮੜਕ ਨਾਲ ਰਹਿਣਾ ਭੁੱਲੀ ਚ ਭਾਵੇਂ ਕੱਖ ਨਾ ਰਵੇ ਅਸੀਂ ਰੋਗ ਨਹੀਂ ਕਿਸੇ ਦਾ ਸਹਿਣਾ ਰੋਗ ਨਹੀਂ ਕਿਸੇ ਦਾ ਸਹਿਣਾ ਭੁੱਲੀ ਚ ਭਾਵੇਂ ਕੱਖ ਨਾ ਰਵੇ ਭੁੱਲੀ ਚ ਭਾਵੇਂ ਕੱਖ ਨਾ ਰਵੇ ਪੰਜਾਬ ਡਾਇਰੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਣੀ ਕਿ ਤੁਹਾਡੇ ਆਪਣੇ ਰਣਜੋਤ ਸਿੰਘ ਜੋਧੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਤੁਸੀਂ ਗੀਤ ਸੁਣਿਆ ਕੁੱਲੀ 'ਚ ਭਾਵੇਂ ਕੱਖ ਨਾ ਰਹੇ। ਇਹ ਗੀਤ ਮੇਰਾ ਬਚਪਨ ਤੋਂ ਮੈਂ ਗੀਤ ਗਾ ਰਿਹਾ। ਇਹ ਗੀਤ ਦੀ ਕੰਪੋਜੀਸ਼ਨ ਮੇਰੇ ਗੁਰੂਦੇਵ ਜਨਾਬ ਮਦਨ ਮਸਤ ਹੋਣਾ ਨੇ ਕੀਤੀ ਅਤੇ ਇਸ ਗੀਤ ਨੂੰ ਲਿਖਿਆ ਇਸ ਫਰੀਦਕੋਟ ਦੇ ਹੀ ਧਰਤੀ ਦੇ ਸ਼ਾਇਰ ਬਹੁਤ ਅਦਬੀ ਸ਼ਾਇਰ ਜਨਾਬ ਜਗੀਰ ਸੱਧਰ ਸਾਹਿਬ ਉਹਨਾਂ ਦੀ ਕਲਮ ਦਾ ਗੀਤ ਹੈ। ਇਹ ਸਕੂਲ ਟਾਈਮ ਤੋਂ ਮੈਂ ਇਸ ਗੀਤ ਨੂੰ ਗਾਉਂਦਾ ਆ ਰਿਹਾ। ਗੁਰੂ ਜੀ ਨੇ ਜਦੋਂ ਮੈਨੂੰ ਕਰਵਾਇਆ ਸਕੂਲ 'ਚੋਂ, ਮੈਨੂੰ ਮੈਂ ਇਹ ਕਹਿ ਸਕਦਾ ਇਸ ਗਾਣੇ ਨੇ ਮੈਨੂੰ ਇੱਕ ਨਾਮ ਦਵਾਇਆ, ਪਹਿਚਾਣ ਦਵਾਈ ਗਜ਼ਲ ਗਾਇਕੀ ਦੇ ਵਿੱਚ। ਇੱਥੇ ਤੁਸੀਂ ਗਾਉਂਦੇ ਰਹੇ ਫਰੀਦਕੋਟ ਤੇ, ਅੱਜ ਕੱਲ੍ਹ ਕੈਨੇਡਾ ਦੀਆਂ ਮਹਿਫਲਾਂ 'ਚ ਗਾਉਂਦੇ ਹੋ, ਉੱਥੇ ਸਟੇਜ ਲਾਉਂਦੇ ਹੋ ਜੀ, ਫਰਕ ਕੀ ਲੱਗਿਆ ਫਰੀਦਕੋਟ ਦੀਆਂ ਪੰਜਾਬ ਦੀਆਂ ਤੇ ਉੱਥੋਂ ਵਾਲੀਆਂ ਸਟੇਜਾਂ 'ਚ? ਹਾਂਜੀ ਬਿਲਕੁਲ, ਦੇਖੋ ਬਹੁਤ ਸੋਹਣਾ ਸਵਾਲ ਹੈ। ਪਹਿਲੀ ਗੱਲ ਤਾਂ ਪੰਜਾਬੀ ਮਾਂ ਬੋਲੀ ਦਾ ਜਿਹੜਾ ਸਾਡਾ ਰਸ ਹੈ, ਇਹ ਜਿੱਥੇ ਬੈਠ ਗਏ ਉੱਥੇ ਹੀ ਵੱਖਰਾ ਮਾਹੌਲ ਬਣਾ ਦਿੰਦਾ ਹੈ। ਪੰਜਾਬੀ ਗੀਤ ਸੰਗੀਤ ਦਾ ਕੋਈ ਸਾਨੀ ਨਹੀਂ, ਕਿਉਂਕਿ ਗੋਰੇ ਵੀ ਸਾਡੇ ਸੰਗੀਤ 'ਤੇ ਨੱਚਦੇ ਆ, ਸਾਡੇ ਸੰਗੀਤ ਦੀ ਦਾਤ ਦਿੰਦੇ ਆ, ਸਾਨੂੰ ਵੇਖਦੇ ਆ। ਜਦੋਂ ਬਹੁਤ ਲੋਕ, ਮੇਰੇ ਇੱਕ ਗੱਲ ਯਾਦ ਆ ਗਈ, ਅਸੀਂ ਇੱਕ ਗਾਣਾ ਸ਼ੂਟ ਕਰ ਰਹੇ ਸੀਗੇ, ਉਹ ਉੱਥੇ ਗਾਣਾ ਸ਼ੂਟ ਕਰ ਰਹੇ ਅਤੇ ਜਿਹੜੇ ਅਸੀਂ ਟਰੱਕਾਂ ਦੇ ਯਾਰਡ 'ਚ ਗਾਣਾ ਸ਼ੂਟ ਕਰ ਰਹੇ ਹਾਂ ਅਤੇ ਗਾਣਾ ਚੱਲ ਰਿਹਾ, ਉਹ ਯਾਰਡ ਦੇ ਵਿੱਚ ਇੱਕ ਗੋਰਾ ਕੰਮ ਕਰ ਰਿਹਾ, ਉਹ ਗੋਰਾ ਸਾਡੇ ਨਾਲ ਪੂਰਾ ਦਿਨ ਮੰਤਰ ਮੁਗਧ ਹੋਇਆ ਨੱਚਦਾ ਰਿਹਾ। ਇਹ ਪੰਜਾਬੀ ਸੰਗੀਤ ਆ, ਇੱਥੇ ਪੰਜਾਬ ਜਿਹੜੇ ਇੱਥੋਂ ਕਲਚਰ ਅਸੀਂ ਲੈ ਕੇ ਜਾਂਦੇ ਹਾਂ, ਉੱਥੇ ਜਾ ਕੇ ਸਾਨੂੰ ਪਿਆਰ ਮਿਲਦਾ, ਕਲਚਰ ਸੇਮ ਜਿਹਾ ਹੀ ਆ, ਪਰ ਉੱਥੇ ਲੋਕ ਜਿਹੜੇ ਹੈਗੇ ਆ ਥੋੜ੍ਹਾ ਜਿਹਾ ਡਿਸਿਪਲਿਨ ਨਾਲ ਸੁਣਦੇ ਆ, ਇੱਥੇ ਥੋੜ੍ਹਾ ਜਿਹਾ ਆਪਣੇ ਆਨੰਦ ਨਾਲ ਸੁਣਦੇ ਆ ਜੀ। ਹਾਂਜੀ,